हाँ जी, सारे ਵੀਰਾਂ सत श्री अकाल जी। तो अज आप एक वीडियो दिखाने लगे हैं जी जी प्रॉब्लम ज़्यादातर किसान वीरों नाल होंदी होनी है। आ देखो भी ये अपना होलैंड है जी। आ देखो तो इनू आपां नूं लिते अजे साल होया जी। तो तकरीबन कह के चलो भी ਵਧੀਆ चीज़ आ देखो इस तरह आप अपने पूरे रिम ते मार के एवें अपना रिम जेड़ा चमका सकते हैं। जीरो बना मेरी भी लै देखो हुण तुहाडे सामने है भी कितना वधिया इहदा रिजल्ट है। आ देख सकते हो ते एवें आपां इहदे नाल ਇਹ देख लो अपना ध्यान नाल
ਕੀ ਚੀਜ਼ ਹੈ ਇਹ ਜੈਟ ਤੇਜ਼ਾਬ ਹੈ ਜੀ, ਟਾਇਲ ਕਲੀਨਰ ਹੁੰਦਾ ਹੀ ਹੈ। ਤੇ ਇਸ ਤਰ੍ਹਾਂ ਨਾਲ ਆਪਾਂ ਪੂਰੇ ਰਿਮ ਦੇ ਉੱਤੇ ਚੰਗੀ ਤਰ੍ਹਾਂ ਇਹਨੂੰ ਮਾਰ ਕੇ ਆਪਣਾ ਰਿਮ ਜਿਹੜਾ ਵਧੀਆ ਸਾਫ਼ ਕਰ ਸਕਦੇ ਹਾਂ। ਤੇ ਹੋਰ ਵੀ ਕਈ ਚੀਜ਼ਾਂ ਜਿਹੜੀਆਂ ਨਹੀਂ ਸਾਫ਼ ਹੁੰਦੀਆਂ ਉਹਨਾਂ ਨੂੰ ਵੀ ਆਪਾਂ ਸਾਫ਼ ਕਰ ਸਕਦੇ ਹਾਂ। ਵੀ ਜੇ ਵੀਡੀਓ ਤੁਹਾਨੂੰ ਵਧੀਆ ਲੱਗੀ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਤੁਹਾਡਾ ਆਪਣਾ ਚੈਨਲ ਟਰੈਕਟਰ ਗਿਆਨ ਹੈ ਤੇ ਇਹਨੂੰ ਜ਼ਰੂਰ ਸਬਸਕ੍ਰਾਈਬ ਕਰੋ ਤੇ ਬੈਲ ਦੇ ਆਈਕਨ ਨੂੰ ਪ੍ਰੈਸ ਕਰੋ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ ਵੀਰੋ। ਚੰਗਾ ਜੀ, ਫਿਰ ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਜੀ ਆਪਾਂ ਅਗਲੀ ਵੀਡੀਓ ਦੇ ਵਿੱਚ।